बच्चों आज दी इस बीए थर्ड सेमेस्टर दे वर्चुअल लेक्चर च तुहाडा स्वागत है। लास्ट जिहड़ी साडी लाइव क्लास लगी सी उहदे विच असीं जिहड़ा पहला क्वेश्चन कीता सीगा उहदे उत्ते जिहड़ी है असीं चर्चा कीती सी डिस्कशन कीती सी अते मैं तुहानूं पुछिआ सीगा कि अगर तुहानूं कोई प्रॉब्लम हैगी है ते मैनूं तुसीं दस सकदे हो। कल एक्चुअली मेरे वोटिंग कैंप्स चलदे पए है इस करके मेरे दो दिन अपने वैडनसडे और सैटरडे नूं मेरा वोटिंग अवेयरनेस कैंप हुंदा है ते उस हवाले तो भी मैं तुहानूं इह दसना चाहना है कि अगर किसी बच्चे की वोट नहीं बनी तो वह अपनी जिहड़ी हैगी है वोट बनवा सकता है और थ्रू कॉलेज च भी बन सकती है तुहाडे थ्रू वोटिंग ऐप्स भी रजिस्टर हो सकती है। प्लस जिहड़ा हैगा जिन्हां बच्चों की वोट्स नहीं बनिया वह बी ए फाइनल दे विच एक लड़की है जिसका नाम हैगा रमनजीत कौर उहदा रोल नंबर हैगा है 2631 तो वह कैंपस अंबैसडर भी हैगी साडे कॉलेज की तुसी उहदे नाल जिहड़ा हैगा है संपर्क कर सकते हो। तो इस करके मैं कल तुहानूं वीडियो भी जिहड़ा सीगा कल और अज वाला वीडियो जिहड़ा है मैं तुहानूं अज पाँगा या मैं इकट्ठा ही अज जिहड़ा इस लैक्चर हुण असीं अज सैकेंड चैप्टर जिहड़ा है शुरू करना है उस इस चैप्टर का नाम है भारत के संविधान की प्रस्तावना। ठीक है जी हुण मैं तुहानूं उदन भी दस्या सीगा कि दुनिया के जिहड़े सारे संविधान है वह एक जिहड़ा हैगा प्रस्तावना के नाल जिहड़ा हैगा है शुरू होंगे। ठीक है और प्रस्तावना नाल शुरू होंगे जिदा अमेरिका के कॉन्स्टिट्यूशन की गल करिए होर किसी देश के कॉन्स्टिट्यूशन की गल करिए हर संविधान की एक प्रस्तावना होंगी है। हुण प्रस्तावना की है प्रस्तावना एक तरह की संविधान की भूमिका है सानू उहदे तों संविधान की झलक मिलती है। इसे तरह जो असीं भारत के संविधान की प्रस्तावना की गल करते हैं तो सानू उत्थों भी संविधान की जिहड़ी हैगी है झलक जिहड़ी है वो मिलती है। हुण प्रस्तावना भी लागू 26 नवंबर 1949 नूं जदों संविधान बन के तैयार हो गया सी और इस नूं 26 नवंबर 1950 नूं लागू किया गया सी ते उस तो पहला किणियां किणियां घटनावां होईयां जिन्हें कि साडे देश की जिहड़ी संविधानिक व्यवस्था सीगी उहनूं जिहड़ा सी प्रभावित किया। ठीक है जी हुण तुहानूं पता है कि जिहड़ा भारत है एक लंबे राष्ट्रीय अंदोलन तो बाद 15 अगस्त 1947 नूं जिहड़ा हैगा आजाद होया सी 1947 नूं भारत आजाद होया 1950 च संविधान बन के तैयार लागू होया। सो उस तों पहलां भी कुछ घटनावां घटियां जिहदा प्रभाव साडे संविधानिक प्रक्रिया उत्ते पिया या असी संविधान बनाउण वास्ते जिहड़ा साडे संविधान निर्माता सी या जिहड़े साडे राष्ट्र अंदोलन कर रहे नेता सी जिहड़ा उन्होंने संघर्ष किया या उस तो पहले किहड़ियां-किहड़ियां घटनावां घटियां उहदे उत्ते आपां चर्चा करांगे। डिमांड फॉर इंडियन पार्लीमेंट इंडियन कौंसल एक्ट 1861 इंडियन कौंसल एक्ट 1909 ठीक है जी उस तो बाद सीड ऑफ सेपरेटिज्म डिमांड फॉर कॉन्स्टिट्यूएंट असेंबली अपोज्ड बाय मुस्लिम लीग एक्सेप्टेंस ऑफ पार्लीमेंट पार्टीशन एंड कॉन्स्टिट्यूएंट असेंबली। सो ए सीक्वेंस है कि शुरू शुरू दे विच जिहड़े भारतीय लीडर सीगे मैं तुहानूं कल भी दस्या सीगा परसों कि डोमीनियन स्टेटस की मंग करते सी। हुण डोमीनियन की हुंदा है डोमीनियन स्टेटस मैं तुहानूं परसों दस्या सी कि जिदा ऑस्ट्रेलिया है जिदा न्यूजीलैंड है या जिदा कैनेडा है इत्थे उहनां दे सरकारां जिहड़ियां उहनां दे लोकां द्वारा बनाईआं गईआं पर उत्थे दा जिहड़ा राष्ट्रीय अध्यक्ष हैगा है या हैड ऑफ जिहड़ा स्टेट है वह हले भी इंग्लैंड की महाराणी है। इदां दे व्यवस्था की मंग जिहड़ी है 1930 तक जिहड़ी सीगी कांग्रेस करदी रही फिर 1930 तो बाद जिहड़ा है भारत की संसद बनाने की जिहड़ी चर्चा सीगी या जिहड़ी बहस सीगी उहने जिहड़ा सी रफ्तार फड़ी फिर भारतीयां नूं जिहड़ा है प्रतिनिधित्व देण वास्ते इंडियन कौंसल एक्ट 1861 दे विच जिहड़े जिहड़े भारतीय सीगे उहनां नूं पार्लीमेंट दा जिहड़ा सीगा हिस्सा बनाया गया या जिहड़ी असैंबली सी उहदा हिस्सा बनाया गया।
1861 ਦੇ ਵਿੱਚ ਇੰਡੀਅਨ ਕਾਉਂਸਲ ਐਕਟ ਪਾਸ ਹੋਇਆ, ਇੰਡੀਅਨ ਕਾਉਂਸਲ ਐਕਟ 1909 ਚ ਪਾਸ ਹੋਇਆ, ਜਿਹਦੇ ਵਿੱਚ ਹੌਲੀ ਹੌਲੀ ਕਰਕੇ ਜਿਹੜਾ ਸੀ ਅੰਗਰੇਜ਼ਾਂ ਨੇ ਜਿਹੜਾ ਸੀਗਾ ਭਾਰਤੀਆਂ ਦਾ ਜਿਹੜਾ ਪ੍ਰਤੀਨਿਧਿਤਵ ਸੀਗਾ ਜਾਂ ਜਿਹੜਾ ਭਾਰਤੀ ਵਿਊ ਪੁਆਇੰਟ ਸੀਗਾ ਉਹਨੂੰ ਅਸੈਪਟ ਕਰਨਾ ਜਿਹੜਾ ਸੀਗਾ ਸ਼ੁਰੂ ਕੀਤਾ। ਠੀਕ ਹੈ ਜੀ, ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਹੈ ਕਿ 1930 ਤੋਂ 40 ਦਾ ਜਿਹੜਾ ਦਸ਼ਕ ਸੀਗਾ ਉਹਦੇ ਵਿੱਚ ਜਿਹੜਾ ਸੀਗਾ ਡਿਮਾਂਡ ਫੋਰ ਪਾਕਿਸਤਾਨ, ਪਾਕਿਸਤਾਨ ਬਣਾਉਣ ਦੀ ਡਿਮਾਂਡ ਨੇ ਜਿਹੜਾ ਸੀਗਾ ਜ਼ੋਰ ਫੜਿਆ। ਦੋ ਦੇਸ਼ ਦੇ ਸਿਧਾਂਤ ਦੇ ਆਧਾਰ ਉੱਤੇ, ਦੋ ਜਿਹੜੇ ਵੱਖ ਵੱਖ ਧਾਰਮਿਕ ਆਧਾਰ ਉੱਤੇ ਜਿਹੜਾ ਇੱਕ ਦੇਸ਼ ਦੇ ਗਠਨ ਦੀ ਗੱਲ ਜਿਹੜੀ ਸੀ ਚੱਲਦੀ ਰਹੀ ਅਤੇ 1940 ਦੇ ਵਿੱਚ ਫਾਈਨਲੀ ਜਿਹੜੇ ਅੰਗਰੇਜ਼ ਸੀਗੇ ਜਦੋਂ ਉਹਨਾਂ ਨੇ ਭਾਰਤ ਲਈ ਸੰਵਿਧਾਨ ਸਭਾ ਬਣਾਉਣ ਦੀ ਮੰਗ ਨੂੰ ਮੰਨਿਆ ਉਹਦੇ ਨਾਲ ਨਾਲ ਉਹਨਾਂ ਨੇ ਜਿਹੜਾ ਸੀਗਾ ਮਤਲਬ ਕਿ ਪਾਕਿਸਤਾਨ ਬਣਾਉਣ ਦੀ ਜਿਹੜੀ ਜਿਨ੍ਹਾਂ ਦੀ ਡਿਮਾਂਡ ਸੀ ਉਹਨੂੰ ਵੀ ਜਿਹੜਾ ਸੀਗਾ ਅਸੈਪਟ ਜਿਹੜਾ ਸੀਗਾ ਕਰ ਲਿਆ। ਠੀਕ ਹੈ ਜੀ, ਇਸ ਕਰਕੇ ਜਿਹੜੀ ਮੁਸਲਿਮ ਲੀਗ ਸੀਗੀ ਜਦੋਂ ਸੰਵਿਧਾਨ ਸਭਾ ਲਈ ਚੁਣਾਵ ਹੋਇਆ ਉਹਦੇ ਵਿੱਚ ਸਭ ਨਾਲੋਂ ਜ਼ਿਆਦਾ ਕਾਂਗਰਸ ਪਾਰਟੀ ਨੂੰ ਸੀਟਾਂ ਮਿਲੀਆਂ, ਉਸ ਤੋਂ ਬਾਅਦ ਦੂਜੇ ਨੰਬਰ ਉੱਤੇ ਮੁਸਲਿਮ ਲੀਗ ਲਈ ਸੀ। ਪਰ ਉਸੇ ਸਮੇਂ ਜਿਹੜਾ ਸੀਗਾ ਮੁਸਲਿਮ ਲੀਗ ਨੇ ਅਲੱਗ ਸੰਵਿਧਾਨ ਅਲੱਗ ਦੇਸ਼ ਔਰ ਉਸ ਦੇਸ਼ ਦਾ ਸੰਵਿਧਾਨ ਬਣਾਉਣ ਵਾਸਤੇ ਅਲੱਗ ਸੰਵਿਧਾਨ ਸਭਾ ਦੀ ਜਿਹੜੀ ਸੀਗੀ ਮੰਗ ਰੱਖਣੀ ਜਿਹੜੀ ਸੀਗੀ ਉਹ ਸ਼ੁਰੂ ਕਰ ਦਿੱਤੀ। ਫਿਰ ਉਸ ਤੋਂ ਬਾਅਦ ਪਾਰਟੀਸ਼ਨ ਅਸੈਪਟ ਹੋ ਗਿਆ, ਉਸ ਤੋਂ ਬਾਅਦ ਸੰਵਿਧਾਨ ਸਭਾ ਜਿਹੜੀ ਸੀ ਪਾਕਿਸਤਾਨ ਲਈ ਅਲੱਗ ਸੰਵਿਧਾਨ ਸਭਾ ਬਣ ਗਈ ਪਰ ਭਾਰਤ ਵਾਸਤੇ ਅਲੱਗ ਜਿਹੜੀ ਸੀ ਸੰਵਿਧਾਨ ਸਭਾ ਬਣ ਗਈ। ਜਿਹੜੀ ਪਾਕਿਸਤਾਨ ਦੀ ਸੰਵਿਧਾਨ ਸਭਾ ਸੀਗੀ ਉਹਨੇ ਪਾਕਿਸਤਾਨ ਵਾਸਤੇ ਸੰਵਿਧਾਨ ਨਿਰਮਾਣ ਕੀਤਾ ਔਰ ਜਿਹੜੀ ਭਾਰਤ ਦੀ ਸੰਵਿਧਾਨ ਸਭਾ ਸੀ ਉਹਨੇ ਜਿਹੜਾ ਸੀਗਾ ਉਹ ਕੀਤਾ। ਅੱਛਾ, ਫਿਰ ਜਿਹੜੇ ਡਾਕਟਰ BR ਅੰਬੇਦਕਰ ਹੈਗੇ ਆ ਉਹਨਾਂ ਨੂੰ ਅਸੀਂ ਭਾਰਤੀ ਸੰਵਿਧਾਨ ਦਾ ਪਿਤਾ ਕਹਿੰਦੇ ਹਾਂ ਜਾਂ ਪਿਤਾ ਮਾਂ ਕਹਿੰਦੇ ਹਾਂ। ਡਰਾਫਟਿੰਗ ਕਮੇਟੀ ਬਣੀ, ਡਰਾਫਟਿੰਗ ਕਮੇਟੀ ਵਾਜ਼ ਇਲੈਕਟਡ ਬਾਈ ਕੰਸਟੀਟੂਐਂਟ ਅਸੈਂਬਲੀ ਇਨ 29 August 1947। ਇਟ ਵਾਜ਼ ਇਲੈਕਟਡ ਡਾਕਟਰ BR ਅੰਬੇਦਕਰ ਇਟਸ ਫਸਟ ਪ੍ਰੈਜੀਡੈਂਟ। ਦ ਕੰਸਟੀਟਿਊਸ਼ਨ ਪ੍ਰਪੇਅਰ ਦ ਡਰਾਫਟਿੰਗ ਕਮੇਟੀ ਵਾਜ਼ ਸਰਕੂਲੇਟਡ ਇਨ, ਜਿਹੜਾ ਪਹਿਲਾ ਡਰਾਫਟ ਸੀਗਾ ਸੰਵਿਧਾਨ ਦਾ ਉਹ 21 February 1948 ਨੂੰ ਜਿਹੜਾ ਸੀਗਾ ਰੱਖਿਆ ਗਿਆ ਸੰਸਦ ਦੇ ਵਿੱਚ ਮਤਲਬ ਸੰਵਿਧਾਨ ਸਭਾ ਦੇ ਵਿੱਚ। ਦਿਸ ਫਾਰਮ ਦ ਬੇਸਿਸ ਆਫ ਡਿਸਕਸ਼ਨ ਆਊਟਸਾਈਡ ਕੰਸਟੀਟੂਐਂਟ ਅਸੈਂਬਲੀ। ਡਰਾਫਟਿੰਗ ਕਮੇਟੀ ਹੈ 7 ਮੈਂਬਰਸ ਅਪਾਰਟ ਫਰੋਮ ਚੇਅਰਮੈਨ ਵਿਚਾਰ। ਹੁਣ ਜਿਹੜੇ ਹੈ 7 ਮੈਂਬਰਸ ਸੀਗੇ, ਜਿਹੜੀ ਸੰਵਿਧਾਨ ਸਭਾ ਸੀ ਉਹਦੇ ਵਿੱਚ ਜਿਹੜੇ ਸੀਗੇ 7 ਮੈਂਬਰ ਸੀਗੇ। ਇਹਦੇ ਵਿੱਚ ਕੌਣ ਕੌਣ ਸੀ ਜਿਹੜੀ ਡਰਾਫਟਿੰਗ ਕਮੇਟੀ ਬਣੀ? ਅਲੈਦੀ ਕ੍ਰਿਸ਼ਨਾ ਸਵਾਮੀ ਅਈਅਰ, DP ਖੇਤਾਨ, N ਮਾਧਵ ਰਾਓ, KM ਮੁਨਸ਼ੀ, N ਗੋਪਾਲਾ ਸਵਾਮੀ ਅਯੰਗਰ, TT ਕ੍ਰਿਸ਼ਨਾਚਾਰੀ ਕਾਂਗਰਸ, ਸਈਦੁਲ ਉੱਲਾ ਮੁਸਲਿਮ ਲੀਗ। ਮਤਲਬ ਅਲੱਗ ਅਲੱਗ ਜਿਹੜੇ ਪਾਰਟੀਆਂ ਸੀਗੀਆਂ ਉਹਨਾਂ ਦੇ ਜਿਹੜੇ ਸੀਗੇ ਅਲੱਗ ਅਲੱਗ ਜਿਹੜੇ ਹੈ ਆਪਣੇ ਮੈਂਬਰਸ ਨੂੰ ਜਿਹੜਾ ਸੀਗਾ ਇਹਦੇ ਵਿੱਚ ਸ਼ਾਮਿਲ ਕੀਤਾ। ਨੈਕਸਟ ਸਲਾਈਡ ਵੱਲ ਵੱਧਦੇ ਹਾਂ। ਠੀਕ ਹੈ ਜੀ, ਹੁਣ ਜਿਹੜੇ ਡਾਕਟਰ BR ਅੰਬੇਦਕਰ ਸੀਗੇ ਉਹਨਾਂ ਦਾ ਪੂਰਾ ਨਾਮ ਸੀਗਾ ਭੀਮ ਰਾਓ ਰਾਮਾਜੀ ਅੰਬੇਦਕਰ। ਇਹਨਾਂ ਦਾ ਜਨਮ ਜਿਹੜਾ ਹੈ 14 April 1891 ਨੂੰ ਹੋਇਆ ਅਤੇ ਇਹਨਾਂ ਦੀ ਜਿਹੜੀ ਮ੍ਰਿਤਿਊ ਸੀਗੀ ਉਹ 6 December 1956 ਨੂੰ ਹੋਈ। ਇਹ ਮੈਂ ਥੋੜ੍ਹਾ ਥੋੜ੍ਹਾ ਤੁਹਾਨੂੰ ਤਾਂ ਕਰਕੇ ਦੱਸ ਰਿਹਾ ਕਿ ਤੁਹਾਡਾ ਜਿਹੜਾ ਹੈਗਾ ਬੇਸ ਬਣ ਜਾਵੇ। ਇਹ ਤੁਹਾਨੂੰ 2 ਨੰਬਰ ਦੇ ਕੁਸ਼ਚਨਾਂ ਦੇ ਵਿੱਚ ਜਿਹੜਾ ਹੈਗਾ ਪੁੱਛਿਆ ਵੀ ਜਿਹੜਾ ਹੈਗਾ ਜਾ ਸਕਦਾ ਹੈਗਾ। ਅਤੇ ਇਹਨਾਂ ਨੂੰ ਬਾਬਾ ਸਾਹਿਬ ਕਿਹਾ ਜਾਂਦਾ ਸੀਗਾ। ਠੀਕ ਹੈ, ਵਾਜ਼ ਐਨ ਇੰਡੀਅਨ ਜੂਰਿਸਟ ਐਂਡ ਪੋਲੀਟੀਸ਼ੀਅਨ ਐਂਡ ਫਿਲੋਸਫਰ, ਹਿਸਟੋਰੀਅਨ ਐਂਡ ਇਕੋਨੋਮਿਸਟ। ਮਤਲਬ ਇਹ ਇੱਕ ਬਹੁਤ ਵਧੀਆ ਜਿਹੜੇ ਸੀਗੇ ਵਕੀਲ ਸੀਗੇ, ਵਕਤਾ ਸੀਗੇ, ਰਾਜਨੀਤਿਜ੍ਞ ਸੀਗੇ, ਦਾਰਸ਼ਨਿਕ ਸੀਗੇ ਅਤੇ ਇਹਨਾਂ ਨੂੰ ਇਤਿਹਾਸ ਬਾਰੇ ਵੀ ਜਿਹੜਾ ਹੈ ਬਹੁਤ ਡੂੰਘੀ ਜਿਹੜੀ ਹੈ ਜਾਣਕਾਰੀ ਸੀ। ਇਸ ਇਹਨਾਂ ਦੇ ਸੰਬੰਧ ਦੇ ਵਿੱਚ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਹੈਗੇ ਹੈ ਬਰਾਕ ਓਬਾਮਾ, ਉਹਨਾਂ ਨੇ ਜਿਹੜਾ ਹੈ ਡਾਕਟਰ BR ਅੰਬੇਦਕਰ ਨੂੰ ਫਾਦਰ ਆਫ ਮਾਡਰਨ ਜਿਹੜਾ ਹੈ ਕੌਨਸਟੀਟਿਊਸ਼ਨ ਕਿਹਾ ਹੈ। ਠੀਕ ਹੈ ਜੀ, ਚੀਫ ਆਰਕੀਟੈਕਟ ਸੀਗੇ ਸੰਵਿਧਾਨ, ਮਤਲਬ ਇਹਨਾਂ ਨੇ ਹੀ ਬਣਾਇਆ ਔਰ ਡਰਾਫਟਿੰਗ ਕਮੇਟੀ ਨੇ ਜਿਹੜਾ ਸੀਗਾ ਡਰਾਫਟ ਜਿਹੜਾ ਸੀਗਾ ਉਹ ਕੀਤਾ ਸੀ। ਠੀਕ ਹੈ, ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੂੰਗਾ, ਜਿਹੜੀ ਮੈਂ PPT ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ ਇਹ MBA ਦੇ ਇੱਕ ਸਟੂਡੈਂਟ ਹੈਗੇ ਹੈ ਕ੍ਰਿਸ਼ਮਾ ਸਰੋਹੀ, ਉਹਨਾਂ ਦੀ ਹੈਗੀ ਹੈ। ਉਹਨਾਂ ਨੇ ਬਹੁਤ ਵਧੀਆ ਮਤਲਬ ਇਹ ਜਿਹੜੀ ਹੈ PPT ਬਣਾਈ ਹੋਈ ਹੈ ਔਰ ਇਹ ਸਾਡੇ ਲਈ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਯੂਜ਼ਫੁੱਲ ਹੈਗੀ। ਠੀਕ ਹੈ ਜੀ, ਉਸ ਤੋਂ ਬਾਅਦ ਅਗਲਾ
ਠੀਕ ਹੈ ਜੀ। ਹੁਣ ਅਗਰ ਭਾਰਤੀ ਸੰਵਿਧਾਨ ਦੀ ਆਪਾਂ ਗੱਲ ਕਰੀਏ, ਇੰਡੀਅਨ ਕਨਸਟੀਟਿਊਸ਼ਨ ਕੀ ਕਿਹੜੇ ਕਿਹੜੀਆਂ ਵੈਲਿਊਜ, ਕਿਹੜੀਆਂ ਕਿਹੜੀਆਂ ਡੈਮੋਕ੍ਰੈਟਿਕ ਵੈਲਿਊਜ ਜਿਹੜਾ ਹੈ ਐਸਟੈਬਲਿਸ਼ ਕਰਦਾ ਹੈ। ਸਟੀਕਸ ਟੂ ਐਸਟੈਬਲਿਸ਼ ਫੰਡਾਮੈਂਟਲ ਆਰਗਨਸ ਆਫ ਗਵਰਨਮੈਂਟ ਐਂਡ ਐਡਮਿਨਿਸਟ੍ਰੇਸ਼ਨ, ਲੇਸ ਡਾਊਨ ਦੇਅਰ ਸਟਰਕਚਰ, ਕੰਪੋਜੀਸ਼ਨ, ਪਾਵਰਸ ਐਂਡ ਪ੍ਰਿੰਸੀਪਲਸ, ਡਿਫਾਈਨਸ ਇੰਟਰ ਰਿਲੇਸ਼ਨਸ਼ਿਪ ਆਫ ਵਨ ਆਰਗਨ ਵਿਦ ਅਦਰ। ਮਤਲਬ ਕੀ ਕਹਿਣਾ ਚਾਹੁੰਦੇ ਹੈ ਕਿ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੁਸੀਂ ਫਸਟ ਈਅਰ 'ਚ ਪੜ੍ਹਿਆ ਹੈ ਕਿ ਡੈਮੋਕ੍ਰੇਸੀ ਜਿਹੜਾ ਸ਼ਬਦ ਹੈ ਦੋ ਸ਼ਬਦਾਂ ਦੇ ਸੁਮੇਲ ਨਾਲ ਬਣਿਆ ਹੈ। ਡੈਮੋਸ ਦਾ ਮਤਲਬ ਹੁੰਦਾ ਪੀਪਲ, ਕ੍ਰੈਟੋਸ ਦਾ ਮਤਲਬ ਹੈ ਰੂਲ, ਲੋਕਾਂ ਦੇ ਰਾਜ ਨੂੰ ਜਾਂ ਲੋਕ ਸ਼ਾਹੀ ਨੂੰ ਜਿਹੜਾ ਹੈ ਲੋਕਤੰਤਰ ਕਿਹਾ ਜਾਂਦਾ ਹੈ। ਮਤਲਬ ਕਿ ਜਿਹੜਾ ਰਾਜ ਲੋਕਾਂ ਦੁਆਰਾ ਐਸਟੈਬਲਿਸ਼ ਕੀਤਾ ਜਾਏ ਉਹਨੂੰ ਅਸੀਂ ਜਿਹੜਾ ਹੈਗਾ ਲੋਕਤੰਤਰ ਕਹਿੰਦੇ ਹਾਂ, ਜਾਂ ਲੋਕਤੰਤਰੀ ਵਿਵਸਥਾ ਉਹਨੂੰ ਜਿਹੜਾ ਅਸੀਂ ਮੰਨਦੇ। ਠੀਕ ਹੈ ਜੀ। ਹੁਣ ਅਗਲੀ ਆਪਾਂ ਸਲਾਈਡ ਤੇ ਆ ਜਾਏ, ਫੰਕਸ਼ਨਸ ਆਫ ਕਨਸਟੀਟਿਊਸ਼ਨ। ਹੁਣ ਸੰਵਿਧਾਨ ਦੇ ਪ੍ਰਮੁੱਖ ਕਾਰਜ ਕੀ ਨੇ? ਐਕਸਪ੍ਰੈਸ਼ਨ ਆਫ ਆਈਡੀਓਲੋਜੀ, ਐਕਸਪ੍ਰੈਸ਼ਨ ਆਫ ਬੇਸਿਕ ਲਾਅ, ਆਰਗਨਾਈਜੇਸ਼ਨਲ ਫਰੇਮਵਰਕ, ਜਾਂ ਆਪਾਂ ਇਹਨੂੰ ਇਹ ਵੀ ਕਹਿ ਸਕਦੇ ਹਾਂ ਕਿ ਸਾਡੇ ਸੰਵਿਧਾਨ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਸ਼ਾਮਿਲ ਨੇ। ਜਿੱਦਾਂ ਫੋਰ ਐਗਜ਼ਾਮਪਲ, ਅਗਰ ਅਸੀਂ ਘਰ ਦੇ ਵਿੱਚ ਕੋਈ ਸਬਜ਼ੀ ਬਣਾਉਣੀ ਹੋਵੇ, ਅਗਰ ਆਲੂ ਦੀ ਸਬਜ਼ੀ ਬਣਾਉਣੀ ਹੋਵੇ ਜਾਂ ਹੋਰ ਕੋਈ ਸਬਜ਼ੀ ਬਣਾਉਣੀ ਹੋਵੇ, ਉਹਦੇ ਲਈ ਸਾਨੂੰ ਕੁਛ ਜਿਹੜਾ ਹੈ ਸਮਾਨ ਦੀ ਜ਼ਰੂਰਤ ਪੈਂਦੀ ਹੈ, ਤਾਂ ਹੀ ਉਹ ਸਬਜ਼ੀ ਤਿਆਰ ਹੁੰਦੀ ਹੈ। ਇਸੇ ਤਰ੍ਹਾਂ ਜਦੋਂ ਅਸੀਂ ਸੰਵਿਧਾਨ ਦੀ ਗੱਲ ਕਰਦੇ ਹਾਂ ਤੇ ਸੰਵਿਧਾਨ ਜਿਹੜਾ ਹੈਗਾ ਹੈ ਉਹ ਵੀ ਜਿਹੜਾ ਹੈ ਉਹਦੇ ਵਿੱਚ ਵਿਚਾਰਧਾਰਾਵਾਂ ਹੁੰਦੀਆਂ ਹੈ, ਉਹਦੇ ਵਿੱਚ ਜਿਹੜਾ ਫੰਡਾਮੈਂਟਲ। ਹੁਣ ਸੰਵਿਧਾਨ ਹੁੰਦਾ ਕੀ ਹੈ, ਮੈਂ ਤੁਹਾਨੂੰ ਉਦਣ ਦੱਸਿਆ ਸੀਗਾ, ਬੇਸਿਕ ਜਿਹੜਾ ਫੰਡਾਮੈਂਟਲ ਲਾਅ ਹੁੰਦਾ ਹੈ ਔਨ ਲੈਂਡ, ਜਿਹਦੇ ਆਧਾਰ ਤੇ ਕੋਈ ਵੀ ਕਾਰਜ ਵਿਵਸਥਾ ਜਾਂ ਕਾਰਜ ਪ੍ਰਣਾਲੀ ਚੱਲਦੀ ਹੈ ਉਹਨੂੰ ਅਸੀਂ ਜਿਹੜਾ ਹੈਗਾ ਸੰਵਿਧਾਨ ਕਹਿੰਦੇ। ਸੋ ਉਹਦੇ ਵਿੱਚ ਜਿਹੜਾ ਫੰਡਾਮੈਂਟਲ ਲਾਅ ਹੁੰਦਾ ਹੈ ਉਹਦਾ ਪ੍ਰਤੀਬਿੰਬ ਵੀ ਸੰਵਿਧਾਨ ਦੇ ਵਿੱਚ ਸਾਨੂੰ ਜਿਹੜਾ ਹੈਗਾ ਦੇਖਣ ਨੂੰ ਮਿਲਦਾ ਹੈ। ਫਿਰ ਉਸ ਤੋਂ ਬਾਅਦ ਲੈਵਲਸ ਆਫ ਗਵਰਨਮੈਂਟ। ਠੀਕ ਹੈ ਜੀ। ਲੈਵਲਸ ਆਫ ਗਵਰਨਮੈਂਟ ਕੀ ਹੈ? ਮਤਲਬ ਵੱਖ ਵੱਖ ਜਿਹੜੇ ਸਰਕਾਰ ਦੇ ਅੰਗ ਨੇ, ਕਾਰਜਪਾਲਿਕਾ, ਵਿਧਾਨ ਪਾਲਿਕਾ ਅਤੇ ਨਿਆਂਪਾਲਿਕਾ। ਫਿਰ ਸੰਘੀ ਢਾਂਚਾ ਹੈ, ਸੰਘੀ ਢਾਂਚਾ ਕਿਸ ਤਰ੍ਹਾਂ ਕੰਮ ਕਰਦਾ ਹੈ? ਕੇਂਦਰ ਸਰਕਾਰ ਕੋਲ ਕਿਹੜੀਆਂ ਕਿਹੜੀਆਂ ਸ਼ਕਤੀਆਂ ਹੈ, ਪ੍ਰਾਂਤੀ ਸਰਕਾਰਾਂ ਕੋਲ ਕਿਹੜੀਆਂ ਕਿਹੜੀਆਂ ਸ਼ਕਤੀਆਂ, ਇਹ ਜਿਹੜੀ ਸਾਰੀ ਵਿਵਸਥਾ ਹੈ ਸਾਨੂੰ ਜਿਹੜੀ ਹੈ ਵੇਖਣ ਨੂੰ ਜਿਹੜੀ ਮਿਲਦੀ ਹੈ। ਅਮੈਂਡਮੈਂਟ ਪ੍ਰੋਵੀਜ਼ਨਸ। ਅੱਛਾ, ਸੰਵਿਧਾਨ ਨੂੰ ਦੇ ਵਿੱਚ ਸੰਸ਼ੋਧਨ ਕਿੱਦਾਂ ਹੁੰਦਾ ਹੈ, ਸੰਵਿਧਾਨ ਦੇ ਵਿੱਚ ਸੰਸ਼ੋਧਨ ਕੌਣ ਕਰਦਾ ਹੈ, ਸੰਵਿਧਾਨ ਵਿੱਚ ਸੰਸ਼ੋਧਨ ਜਿਹੜਾ ਹੈ ਸੰਸਦ ਦੁਆਰਾ ਕੀਤਾ ਜਾਂਦਾ ਹੈ ਅੰਡਰ ਆਰਟੀਕਲ 368। ਠੀਕ ਹੈ ਜੀ। ਨੈਕਸਟ ਸਲਾਈਡ ਤੇ ਉਹਨਾਂ ਨੂੰ, ਠੀਕ ਹੈ, ਫੀਚਰਸ ਹੋ ਗਏ ਆਪਾਂ ਕਰ ਚੁੱਕੇ ਹਾਂ। ਉਸ ਤੋਂ ਬਾਅਦ ਆਹ ਜਿਹੜਾ ਅੱਜ ਦਾ ਟੋਪਿਕ ਹੈਗਾ ਸਾਡਾ ਪ੍ਰੀਐਂਬਲ। ਵਟ ਇਜ਼ ਪ੍ਰੀਐਂਬਲ? ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੈ ਪ੍ਰਸਤਾਵਨਾ ਕੀ ਹੁੰਦੀ ਹੈ। ਅ ਪ੍ਰੀਐਂਬਲ ਇਜ਼ ਏ ਇੰਟਰੋਡਕਟਰੀ ਸਟੇਟਮੈਂਟ ਆਫ ਦੀ ਕਨਸਟੀਟਿਊਸ਼ਨ ਵਿਚ ਲੇਸ ਡਾਊਨ ਦੀ ਆਈਡੀਅਲਸ ਐਂਡ ਇਟ ਅਟੈਂਪਟਸ ਟੂ ਪ੍ਰਮੋਟ। ਅ ਪ੍ਰੀਐਂਬਲ ਟੂ ਐਨ ਐਕਟ ਆਫ ਪਾਰਲੀਮੈਂਟ ਗਿਵਸ ਰੀਜ਼ਨ ਐਂਡ ਪਰਪਸਿਸ ਐਂਡ ਲੇਸ ਡਾਊਨ ਦਾ ਏਮਸ ਐਂਡ ਓਬਜੈਕਟਿਵਸ ਫੋਰ ਵਿਚ ਅ ਪਰਟੀਕੁਲਰ ਐਕਟ ਹੈਜ਼ ਬੀਨ ਪਾਸ। ਮੈਂ ਜਿੱਦਾਂ ਤੁਹਾਨੂੰ ਪਹਿਲੇ ਦੱਸਿਆ, ਇੱਕ ਤਰ੍ਹਾਂ ਦੀ ਭੂਮਿਕਾ, ਇੱਕ ਤਰ੍ਹਾਂ ਦੀ ਚਾਬੀ, ਇੱਕ ਤਰ੍ਹਾਂ ਦਾ ਯੰਤਰ ਜਿਹਦੇ ਨਾਲ ਸੰਵਿਧਾਨ ਖੁੱਲਦਾ ਹੈ। ਇਸ ਦੇ ਵਿੱਚ ਕੀ ਹੁੰਦਾ ਹੈ, ਇਹਦੇ ਵਿੱਚ ਸੰਵਿਧਾਨ ਨਿਰਮਾਤਾਵਾਂ ਦੁਆਰਾ ਜਿਹੜੇ ਆਦਰਸ਼ ਜਾਂ ਜਿਹੜੇ ਟੀਚੇ ਰੱਖੇ ਜਾਂਦੇ ਆ ਉਹਨਾਂ ਦਾ ਵਿਵਰਣ ਸਾਨੂੰ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ। ਠੀਕ ਹੈ ਜੀ। ਜਿਹੜਾ ਪ੍ਰੀਐਂਬਲ ਦਾ ਆਈਡੀਆ ਸੀਗਾ, ਕਨਸੈਪਟ ਸੀਗਾ, ਇਹ ਅਸੀਂ ਇਹਦਾ ਆਈਡੀਆ ਕਿੱਥੋਂ ਲਿਆ? ਅਸੀਂ ਅਮੈਰੀਕਾ ਦੇ ਸੰਵਿਧਾਨ ਤੋਂ ਲਿਆ, ਕਿਉਂਕਿ ਅਮੈਰੀਕਾ ਦੇ ਸੰਵਿਧਾਨ ਦੇ ਵਿੱਚ ਵੀ ਜਿਹੜਾ ਹੈਗਾ ਹੈ ਪ੍ਰੀਐਂਬਲ ਦੀ ਜਿਹੜੀ ਹੈ ਵਿਵਸਥਾ ਜਿਹੜੀ ਹੈ ਉਹ ਕੀਤੀ ਗਈ ਹੈ, ਪ੍ਰਸਤਾਵਨਾ ਦੀ ਵਿਵਸਥਾ ਕੀਤੀ ਗਈ ਹੈ। ਸੋ ਇਹਦਾ ਇਹਦਾ ਅਰਥ ਕੀ ਹੋਇਆ, ਪ੍ਰੀਐਂਬਲ ਦਾ ਕੀ ਅਰਥ ਹੈਗਾ? ਪ੍ਰੀਐਂਬਲ ਪ੍ਰੋਵਾਈਡਸ ਦੀ ਗਾਈਡਲਾਈਨਸ ਆਫ ਦੀ ਕਨਸਟੀਟਿਊਸ਼ਨ। ਪ੍ਰੀਐਂਬਲ ਇਨ ਬਰੀਫ ਐਕਸਪਲੇਨ ਦੀ ਓਬਜੈਕਟਿਵਸ ਆਫ ਦੀ ਕਨਸਟੀਟਿਊਸ਼ਨ ਇਨ ਟੂ ਵੇਜ਼। ਵਨ, ਅਬਾਊਟ ਦੀ ਸਟਰਕਚਰ ਆਫ ਗਵਰਨੈਂਸ। ਹੁਣ ਜਿਹੜਾ ਪ੍ਰੀਐਂਬਲ ਹੈ ਕਿਹਨਾਂ ਕਿਹਨਾਂ ਚੀਜ਼ਾਂ ਦਾ ਵਿਵਰਣ ਦਿੰਦਾ? ਪਹਿਲੇ ਦੋ ਤਰ੍ਹਾਂ ਦੀਆਂ ਚੀਜ਼ਾਂ ਦਾ ਵਿਵਰਣ ਦਿੰਦਾ ਹੈ ਉਹ। ਪਹਿਲਾ ਕਿ ਸਰਕਾਰ ਦਾ ਢਾਂਚਾ ਜਾਂ ਕਾਰਜ ਪ੍ਰਣਾਲੀ ਜਾਂ ਐਡਮਿਨਿਸਟ੍ਰੇਟਿਵ ਢਾਂਚਾ ਕੀ ਹੈ, ਪਹਿਲੀ ਗੱਲ। ਸਟਰਕਚਰ ਆਫ ਗਵਰਨੈਂਸ, ਕਿੱਦਾਂ ਰਾਜ ਕੀਤਾ ਜਾਊਗਾ ਜਾਂ ਰਾਜ ਪ੍ਰਬੰਧ ਕਿਸ ਤਰ੍ਹਾਂ ਦਾ ਹੈ। ਠੀਕ ਹੈ। ਉਸ ਤੋਂ ਬਾਅਦ ਆਈਡੀਅਲਸ ਟੂ ਬੀ ਅਚੀਵਡ ਇਨ ਇੰਡੀਪੈਂਡੈਂਟ ਇੰਡੀਆ, ਕਿਹੜੇ ਕਿਹੜੇ ਆਈਡੀਅਲਸ ਹੈ ਜਿਹਨਾਂ ਨੂੰ ਅਸੀਂ ਅਚੀਵ ਕਰਨਾ ਹੈ ਇੰਡੀਪੈਂਡੈਂਟ ਇੰਡੀਆ ਦੇ ਵਿੱਚ। ਸੋ ਇਹ ਸਾਰੇ ਡਾਕੂਮੈਂਟ ਨੂੰ ਜਾਂ ਇਹ ਜਿਹੜੀ ਸਾਰੀ ਚੀਜ਼ ਹੈ ਉਹਨੂੰ ਅਸੀਂ ਪ੍ਰਸਤਾਵਨਾ ਜਿਹੜਾ ਹੈ ਕਹਿੰਦੇ ਹਾਂ।
ਠੀਕ ਹੈ ਫਿਰ ਓਬਜੈਕਟਿਵਸ ਵਿਚ ਆਰ ਲੇਡ ਡਾਊਨ ਇਨ ਦਾ ਪ੍ਰੀਐਂਬਲ ਡਿਸਕ੍ਰਿਪਸ਼ਨ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ ਕਿ ਜਿਹੜੇ ਸਾਡੇ ਸੰਵਿਧਾਨ ਦੀ ਪ੍ਰਸਤਾਵਨਾ ਇਹਨਾਂ ਸ਼ਬਦਾਂ ਨਾਲ ਜਿਹੜੀ ਹੈ ਸ਼ੁਰੂ ਹੁੰਦੀ ਹੈ ਅਸੀਂ ਭਾਰਤ ਦੇ ਲੋਕ ਭਾਰਤ ਨੂੰ ਇੱਕ ਪ੍ਰਭੂਸੱਤਾ ਸੰਪੰਨ ਸਮਾਜਵਾਦੀ ਧਰਮ ਨਿਰਪੇਖ ਲੋਕਤੰਤਰੀ ਗਣਤੰਤਰ ਘੋਸ਼ਿਤ ਕਰਦੇ ਹਾਂ ਜਿਹੜਾ ਇਹਦੇ ਵਿੱਚ ਆਹ ਸ਼ਬਦ ਹੈਗੇ ਆ ਸਮਾਜਵਾਦੀ ਅਤੇ ਧਰਮ ਨਿਰਪੇਖ ਇਹਨਾਂ ਨੂੰ 42ਵੇਂ ਸੰਵਿਧਾਨਿਕ ਸੰਸ਼ੋਧਨ ਰਾਹੀਂ ਜਿਹੜਾ ਸੀਗਾ ਸੰਵਿਧਾਨ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ ਮੂਲ ਜਿਹੜਾ ਸਾਡੀ ਪ੍ਰਸਤਾਵਨਾ ਸੀ ਉਹਦੇ ਵਿੱਚ ਇਹ ਸ਼ਾਮਿਲ ਨਹੀਂ ਸੀ 1976 ਦੇ ਵਿੱਚ ਇੰਦਰਾ ਗਾਂਧੀ ਨੇ ਭਾਰਤ ਦੇ ਵਿੱਚ ਅੰਦਰੂਨੀ ਆਪਾਤਕਾਲ ਲਗਾਇਆ ਹੋਇਆ ਸੀ ਉਸ ਦੌਰਾਨ 42ਵਾਂ ਸੰਵਿਧਾਨਿਕ ਸੰਸ਼ੋਧਨ ਜਿਹੜਾ ਸੀਗਾ ਹੋਇਆ ਸੀਗਾ ਔਰ ਇਹਨੇ ਕਾਫੀ ਇਸ ਰਾਹੀਂ ਇੰਦਰਾ ਗਾਂਧੀ ਨੇ ਸੰਵਿਧਾਨ ਦੇ ਵਿੱਚ ਕਾਫੀ ਜਿਹੜੇ ਹੈ ਸੁਧਾਂ ਜਿਹੜੀਆਂ ਕੀਤੀਆਂ ਸੀ ਸੰਸ਼ੋਧਨ ਕੀਤੇ ਸੀ ਜਾਂ ਸੰਵਿਧਾਨ ਨੂੰ ਤੁਸੀਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੀ ਹੈਗੀ ਹੈ ਬਦਲਣ ਦੀ ਜਿਹੜੀ ਹੈਗੀ ਹੈ ਉਹ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਸੀ ਠੀਕ ਹੈ ਜੀ ਉਸ ਤੋਂ ਬਾਅਦ ਅਗਲਾ ਹੈਗਾ ਹੈ ਅਗਲੀ ਸਲਾਈਡ ਹੈਗੀ ਹੈ ਦ ਪ੍ਰੀਐਂਬਲ ਆਫ ਕੰਸਟੀਟਿਊਸ਼ਨ ਸਰਵ ਦੋ ਟੂ ਪਰਪਸਿਸ ਜਿਹੜਾ ਸਾਡੀ ਸੰਵਿਧਾਨ ਦੀ ਪ੍ਰਸਤਾਵਨਾ ਹੈ ਉਹ ਕਿਹੜੇ ਕਿਹੜੇ ਪਰਪਸਿਸ ਜਿਹੜਾ ਹੈ ਸੋਲਵ ਕਰਦਾ ਠੀਕ ਹੈ ਇਟ ਇੰਡੀਕੇਟਸ ਦੈਟ ਸੋਰਸ ਫਰੋਮ ਵਿਚ ਕੰਸਟੀਟਿਊਸ਼ਨ ਡਰਾਈਵਸ ਅਥਾਰਿਟੀ ਪਹਿਲੀ ਗੱਲ ਸੋਰਸ ਆਫ ਕੰਸਟੀਟਿਊਸ਼ਨ ਕੀ ਹੈ ਸੋਰਸ ਦਾ ਮਤਲਬ ਸਰੋਤ ਸਰੋਤ ਕੀ ਹੈ ਇੰਡੀਆ ਸੋਵਰੈਨਿਟੀ ਲਿਖਿਆ ਆਪਾਂ ਪ੍ਰਭੂਸੱਤਾ ਸੰਪੰਨ ਪ੍ਰਭੂਸੱਤਾ ਦਾ ਮਤਲਬ ਇੱਥੇ ਹੈ ਕਿ ਭਾਰਤ ਦੇ ਵਿੱਚ ਇੱਦਾਂ ਦੀ ਵਿਵਸਥਾ ਲਾਗੂ ਕੀਤੀ ਗਈ ਹੈ ਜਿਹਦੇ ਵਿੱਚ ਲੋਕ ਜਿਹੜੇ ਹੈਗੇ ਆ ਆਪਣੇ ਪ੍ਰਤੀਨਿਧੀ ਚੁਣਦੇ ਆ ਔਰ ਉਹ ਪ੍ਰਤੀਨਿਧੀ ਜਿਹੜਾ ਹੈ ਅੱਗੇ ਚੱਲ ਕੇ ਜਿਹੜਾ ਹੈ ਉਹ ਸਰਕਾਰ ਦਾ ਗਠਨ ਕਰਦੇ ਆ ਤੇ ਸਰਕਾਰ ਉਹਨਾਂ ਦੇ ਪ੍ਰਤੀਰੂਪ ਪ੍ਰਤੀਬਿੰਬ ਜਾਂ ਕਹਿ ਲਓ ਜਾਂ ਪ੍ਰਤੀਨਿਧਿਤਵ ਉਹਨਾਂ ਦਾ ਜਿਹੜਾ ਸਰਕਾਰ ਕਰਦੀ ਹੈ ਮਤਲਬ ਕਿ ਸਾਡੇ ਦੇਸ਼ ਦੇ ਵਿੱਚ ਸੋਰਸ ਆਫ ਜਿਹੜੀ ਪਾਵਰ ਜਾਂ ਅਥੋਰਿਟੀ ਕਿਹਦੇ ਹੱਥ 'ਚ ਹੈ ਲੋਕਾਂ ਦੇ ਹੱਥ ਵਿੱਚ ਇਟ ਆਲਸੋ ਸਟੇਟ ਇਹ ਗੱਲ ਜਿਹੜਾ ਹੈ ਸਾਡਾ ਸਾਡੇ ਸੰਵਿਧਾਨ ਦਾ ਜਿਹੜੀ ਪ੍ਰਸਤਾਵਨਾ ਉਹ ਦੱਸਦੀ ਫਿਰ ਇਟ ਆਲਸੋ ਸਟੇਟਸ ਦੀ ਓਬਜੈਕਟਿਵ ਵਿੱਚ ਕੰਸਟੀਟਿਊਸ਼ਨ ਸੀਕਸ ਟੂ ਐਸਟੈਬਲਿਸ਼ ਔਰ ਪ੍ਰਮੋਟ ਐਸਟੈਬਲਿਸ਼ ਔਰ ਪ੍ਰਮੋਟ ਕਿਹੜੀ ਚੀਜ਼ਾਂ ਮਤਲਬ ਕਿ ਸਟੇਟ ਦੇ ਓਬਜੈਕਟਿਵ ਕਿਹੜੇ ਕਿਹੜੇ ਆ ਉਦੇਸ਼ ਕਿਹੜੇ ਕਿਹੜੇ ਆ ਔਰ ਸੰਵਿਧਾਨ ਉਹਨਾਂ ਉਦੇਸ਼ਾਂ ਦੀ ਪੂਰਤੀ ਕਰਦਾ ਹੈ ਜਾਂ ਨਹੀਂ ਹੈ ਉਹ ਜਿਹੜੇ ਹੈ ਉਦੇਸ਼ ਹੈ ਉਹਨਾਂ ਦੀ ਸਥਾਪਨਾ ਕਰਦਾ ਇਹ ਪਰਪਸ ਹੈ ਜਿਹੜਾ ਪ੍ਰੈਂਬਲ ਦਾ ਸਾਡੇ ਸਾਡੇ ਸੰਵਿਧਾਨ ਨਿਰਮਾਤਾ ਨੇ ਇੱਦਾਂ ਇਹ ਹੀ ਜਿਹੜੇ ਹੈ ਸੁਪਨੇ ਜਿਹੜੇ ਆ ਉਹ ਵੇਖੇ ਸੀ ਅੱਛਾ ਫਿਰ ਸਿਗਨੀਫਿਕੈਂਸ ਇਹਦੀਆਂ ਫੀਚਰਸ ਇਹਨੂੰ ਅਸੀਂ ਸਾਰੇ ਨੂੰ ਡਿਸਕਸ ਕਰਨਾ ਹੈ ਸੋ ਮੈਂ ਅੱਜ ਦਾ ਜਿਹੜਾ ਲੈਕਚਰ ਹੈਗਾ ਹੈ ਉਹ ਉਸਨੂੰ ਇੱਥੇ ਹੀ ਵਿਰਾਮ ਦਿੰਦਾ ਤੇ ਕੱਲ ਦੇ ਲੈਕਚਰ ਦੇ ਵਿੱਚ ਆਪਣਾ ਇਹ ਟੋਪਿਕ ਜਿਹੜਾ ਹੈਗਾ ਉਸਨੂੰ ਜਿਹੜਾ ਹੈ ਖਤਮ ਕਰ ਲਿਆ ਜਾਏਗਾ ਕਿਉਂਕਿ ਤੁਸੀਂ ਇਹਨੂੰ ਪੜ੍ਹ ਲਈਓ ਸੈਕਿੰਡ ਚੈਪਟਰ ਹੈਗਾ ਤੇ ਕੱਲ ਇਹਦੀਆਂ ਅਸੀਂ ਜਿਹੜੀਆਂ ਵਿਸ਼ੇਸ਼ਤਾਈਆਂ ਇਹਦੀ ਜਿਹੜੀ ਮਹੱਤਵ ਹੈ ਉਹ ਡਿਸਕਸ ਕਰਕੇ ਆਪਣਾ ਇਹ ਕੁਸਚਨ ਜਿਹੜਾ ਹੈ ਕੱਲ ਨੂੰ ਖਤਮ ਹੋ ਜਾਊਗਾ ਹੁਣ ਇਹ ਤੁਹਾਡਾ ਕੁਸਚਨ ਕਿਹੜਾ ਬਣਦਾ ਕਿਹੜੇ ਕੁਸਚਨ ਕੀ ਬਣਦਾ ਤੁਹਾਡਾ ਸੰਵਿਧਾਨ ਦੀ ਪ੍ਰਸਤਾਵਨਾ ਤੋਂ ਕੀ ਭਾਵ ਹੈ ਇਸਦੀਆਂ ਮੁੱਖ ਵਿਸ਼ੇਸ਼ਤਾਈਆਂ ਅਤੇ ਇਸਦੀ ਮਹੱਤਤਾ ਦਾ ਵਰਣਨ ਕਰੋ ਇਹ ਕੁਸਚਨ ਤੁਹਾਡਾ ਜਿਹੜਾ ਹੈ ਬੇਸਿਕ ਬਣਦਾ ਸਾਰਿਆਂ ਨੂੰ ਮੈਂ ਇਹ ਬੇਨਤੀ ਕਰੂੰਗਾ ਸਾਰੇ ਵਿਦਿਆਰਥੀਆਂ ਨੂੰ ਕਿ ਉਹ ਆਪਣੀ ਅਟੈਂਡੈਂਸ ਅੱਜ 6 ਵਜੇ ਤੱਕ ਜਿਹੜਾ ਹੈਗਾ ਭੇਜ ਦੇਣ ਪਰ ਕਿਸੇ ਬੱਚੇ ਨੇ ਅਟੈਂਡੈਂਸ ਉਦੋਂ ਤੱਕ ਨਹੀਂ ਭੇਜਣੀ ਜਦੋਂ ਤੱਕ ਉਹ ਇਸ ਵੀਡੀਓ ਨੂੰ ਨਹੀਂ ਦੇਖੇਗਾ ਅੱਜ ਤੁਹਾਡੀ ਲਾਈਵ ਕਲਾਸ ਜਿਹੜੀ ਹੈ ਉਹ ਨਹੀਂ ਲੱਗੂਗੀ ਠੀਕ ਹੈ ਜੀ ਲਾਈਵ ਕਲਾਸ ਮੈਂ ਜਦੋਂ ਕੱਲ੍ਹ ਟੋਪਿਕ ਖਤਮ ਹੋ ਜਾਊਗਾ ਤੇ ਕੱਲ੍ਹ ਨੂੰ ਮੈਂ ਤੁਹਾਡੀ ਜਿਹੜੀ ਹੈ ਲਾਈਵ ਕਲਾਸ ਲਊਂਗਾ ਉਹਦੇ ਵਿੱਚ ਅਸੀਂ ਜਿਹੜੀਆਂ ਪ੍ਰੋਬਲਮਸ ਇਸ ਚੈਪਟਰ 'ਚ ਆਈਆਂ ਜਾਂ ਪਿਛਲੇ ਚੈਪਟਰ 'ਚ ਜਿਹੜੀਆਂ ਤੁਹਾਨੂੰ ਪ੍ਰੋਬਲਮ ਆ ਰਹੀਆਂ ਉਹਦੀ ਅਸੀਂ ਜਿਹੜੀ ਹੈ ਚਰਚਾ ਕਰਾਂਗੇ ਥੈਂਕ ਯੂ ਫੋਰ ਅਟੈਂਡਿੰਗ ਦਿਸ ਵੰਡਰਫੁਲ ਲੈਕਚਰ ਥੈਂਕ ਯੂ ਵੈਰੀ ਮਚ